ਅੱਜ ਸਵੇਰੇ ਇੱਕ ਇਨਸੀਡੈਂਟ ਫਾਇਰਿੰਗ ਦਾ ਸਾਨੂੰ ਰਿਪੋਰਟ ਹੋਇਆ ਸੀਗਾ ਆਰਮੀ ਕੰਟੋਨਮੈਂਟ ਦੇ ਏਰੀਆ ਵਿੱਚੋਂ। ਜਿਹਦੀ ਫਰਦਰ ਇਨਫੋਰਮੇਸ਼ਨ ਜਿਹੜੀ ਸੀ ਹੈਗੀ ਕਿ ਉਹਦੇ 'ਚ 4 ਬੰਦਿਆਂ ਦੀ ਡੈਥ ਹੋਈ ਹੈ ਜਿਹੜੇ ਗਾਰਡ ਡਿਊਟੀ 'ਤੇ ਸੀਗੇ ਆਫੀਸਰਸ ਮੈਸ ਦੇ ਲਾਗੇ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਜਿਹੜੀ ਟੀਮ ਹੈਗੀ ਹੈ SPD ਸਾਹਿਬ ਦੇ ਹੈੱਡ ਉਹ ਕਰ ਰਹੀ ਹੈਗੀ ਹੈ। ਹਜੇ ਤੱਕ ਐਸੀਡੈਂਟਸ ਦਾ ਪਤਾ ਨਹੀਂ ਲੱਗਿਆ, ਲੇਕਿਨ ਜਿੰਨੀ ਕੁ ਇਨਫੋਰਮੇਸ਼ਨ ਸਾਡੇ ਕੋਲ ਆਈ ਹੈਗੀ ਹੈ ਉਹਦੇ ਹਿਸਾਬ ਨਾਲ ਇੰਨਾ ਕਲੀਅਰ ਹੋ ਰਿਹਾ ਦਿਸ ਇਜ਼ ਨੋਟ ਅ ਟੈਰਰਿਸਟ ਐਕਟ। ਅੱਜ ਸਵੇਰੇ ਇੱਕ ਇਨਸੀਡੈਂਟ ਫਾਇਰਿੰਗ ਦਾ ਸਾਨੂੰ ਰਿਪੋਰਟ ਹੋਇਆ ਸੀਗਾ ਆਰਮੀ ਕੰਟੋਨਮੈਂਟ ਦੇ ਏਰੀਆ ਵਿੱਚੋਂ। ਜਿਹਦੀ ਫਰਦਰ ਇਨਫੋਰਮੇਸ਼ਨ ਜਿਹੜੀ ਸੀ ਹੈਗੀ ਕਿ ਉਹਦੇ 'ਚ 4 ਬੰਦਿਆਂ ਦੀ ਡੈਥ ਹੋਈ ਹੈ ਜਿਹੜੇ ਗਾਰਡ ਡਿਊਟੀ 'ਤੇ ਸੀਗੇ ਆਫੀਸਰਸ ਮੈਸ ਦੇ ਲਾਗੇ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਜਿਹੜੀ ਟੀਮ ਹੈਗੀ ਹੈ SPD ਸਾਹਿਬ ਦੇ ਹੈੱਡ ਉਹ ਕਰ ਰਹੀ ਹੈਗੀ ਹੈ। ਹਜੇ ਤੱਕ ਐਸੀਡੈਂਟਸ ਦਾ ਪਤਾ ਨਹੀਂ ਲੱਗਿਆ, ਲੇਕਿਨ ਜਿੰਨੀ ਕੁ ਇਨਫੋਰਮੇਸ਼ਨ ਸਾਡੇ ਕੋਲ ਆਈ ਹੈਗੀ ਹੈ ਉਹਦੇ ਹਿਸਾਬ ਨਾਲ ਇੰਨਾ ਕਲੀਅਰ ਹੋ ਰਿਹਾ ਦਿਸ ਇਜ਼ ਨੋਟ ਅ ਟੈਰਰਿਸਟ ਐਕਟ।